ਹਾਂਜੀ ਵੀਰੇ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰੇ, ਠੀਕ ਠਾਕ ਹੋ? ਹਾਂਜੀ ਵਧੀਆ। ਤੇ ਸਵਾਗਤ ਹੈ ਤੁਹਾਡਾ ਨੈਕਸਟ ਵੀਡੀਓ ਦੇ ਵਿੱਚ ਆਪਣਾ। ਹਾਂਜੀ ਹਾਂਜੀ, ਧੰਨਵਾਦ ਵੀਰੇ, ਬਹੁਤ ਬਹੁਤ ਤੁਹਾਡਾ। ਤੇ ਹੁਣ ਜਿਹੜੀ ਆਪਣੀ ਇਹ ਸੈਕਿੰਡ ਚੈਪਟਰ ਹੈ, ਇਹਦੇ ਵਿੱਚ ਕੀ ਹੈ ਵੀਰੇ, ਹੁਣ ਨਵੀਆਂ ਕਿੱਟਾਂ ਮੰਨ ਲਓ ਕਿਸੇ ਨੇ ਲਗਵਾਈਆਂ ਹੋਈਆਂ, ਠੀਕ ਹੈ ਜੀ, ਕਿਸੇ ਨੂੰ ਸਾਲ ਹੋ ਗਿਆ, 2 ਸਾਲ ਹੋ ਗਿਆ, 5 ਸਾਲ ਹੋ ਗਿਆ ਜੀ, ਤੇ ਉਸ ਤੋਂ ਬਾਅਦ ਕਈ ਵਾਰ ਹੁਣ ਮਸ਼ੀਨਰੀ ਆ ਫਾਲਟ ਆ ਜਾਂਦੇ ਨੇ, ਤੇ ਉਹਦੇ ਵਿੱਚ ਜਿਵੇਂ ਕੋਈ ਦਿੱਕਤ ਆਉਂਦੀ ਹੈਗੀ, ਠੀਕ ਹੈ ਜੀ, ਉਹਦਾ ਸੋਲੂਸ਼ਨ ਕਿਵੇਂ ਕਰਦੇ? ਹਾਂ ਵੀਰੇ, ਕੋਈ ਵੀ ਕਿੱਟ ਹੈ ਮੰਨ ਲਓ ਕਿਸੇ ਵੀ ਕੰਪਨੀ ਦੀ ਆ, ਆਪਣੇ ਲਵੇ ਹੋ ਜਾਂਦੀ ਆ ਰਿਪੇਅਰ, ਕੋਈ ਦਿੱਕਤ ਨਹੀਂ ਹੈਗੀ ਆਪਣੇ। ਜਿਵੇਂ ਇਹ ਕਿੱਟਾਂ ਕੀ ਹੁੰਦਾ ਨਾ, ਲੈਪਟਾਪ ਨਾਲ ਸੈਟਿੰਗ ਹੁੰਦੀ ਆ 99% ਕਿੱਟਾਂ ਦੀ, 1% ਹੀ ਆ ਵੀ ਮੈਨੂਅਲ ਕਿੱਟਾਂ। ਹੁਣ ਸਿਕੁਐਂਸ਼ੀਅਲ ਕਿੱਟਾਂ ਦੀ ਲੈਪਟਾਪ ਨਾਲ ਸੈਟਿੰਗ ਹੁੰਦੀ ਆ। ਉਹ ਕੋਈ ਵੀ ਬੰਦਾ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ, ਉਹ ਤੋਂ ਆਪਾਂ ਲੈਪਟਾਪ ਕਨੈਕਟ ਕਰਕੇ ਉਹਦੀ ਸੈਟਿੰਗ ਕਰਕੇ ਉਹ ਤੋਂ ਬਸ 300 ਰੁਪਏ ਹੀ ਚਾਰਜ ਕਰਾਂਗੇ, ਕੋਈ ਜ਼ਿਆਦਾ ਪੈਸੇ ਨਹੀਂ ਲੈਂਦੇ। ਹਾਂਜੀ ਹਾਂਜੀ, 300 ਰੁਪਏ ਦੇ ਵਿੱਚ ਸੌਫਟਵੇਅਰ ਦਾ ਕੰਮ ਕਰਕੇ ਦੋਗੇ? ਹਾਂਜੀ ਹਾਂਜੀ ਹਾਂਜੀ, ਜਿਹੜਾ ਕਨੈਕਟ ਕਰਨ ਵਾਲਾ, ਜੇ ਦੇਖੋ ਕੋਈ ਪਾਰਟ ਖਰਾਬ ਆ ਉਹ ਤਾਂ ਅਲੱਗ ਤੋਂ ਹੈ, ਜੇ ਕੋਈ ਸਾਡਾ ਲੈਪਟਾਪ ਨਾਲ ਹੋਣ ਵਾਲਾ ਉਹ ਪਾਈ ਕਰਕੇ ਦੇ ਦਾਂਗੇ। ਉਹ ਵੀ ਉਹ ਤੁਹਾਡੀ ਵੀਡੀਓ ਦੇਖ ਕੇ ਜਿਹੜਾ ਆ ਰਿਹਾ ਬੰਦਾ ਉਹਦੇ ਵਾਸਤੇ ਆ। ਧੰਨਵਾਦ ਤੁਹਾਡਾ। ਮਤਲਬ ਵੀ ਉਹ ਐਕਸਟਰਾ ਜਿਹੜੇ ਚਾਰਜ ਲੋਕ ਲੈਂਦੇ ਨੇ 1000 1500 ਇੰਨੇ ਪੈਸੇ ਲਈ ਜਾਂਦੇ? ਹਾਂਜੀ ਹਾਂਜੀ, ਵੈਸੇ ਅਸੀਂ ਵੀ ਲੈਂਦੇ ਸੀ, ਮੰਨ ਲਓ 500 ਹੀ ਲੈਂਦੇ ਆਪਾਂ, 1000 ਨਹੀਂ ਲੈਂਦੇ, 500 ਲੈਂਦੇ ਆ। ਚਲ ਤੁਹਾਡੀ ਵੀਡੀਓ ਦੇਖ ਕੇ ਵਾਲਾ ਤਾਂ 300 ਲੈ ਲਾਂਗੇ, ਹੈ ਨਾ। ਚਲੋ ਜੀ, ਇਹ ਤੋਹਫਾ ਤੁਹਾਡੇ ਵਾਸਤੇ। ਮਤਲਬ ਵੀ ਜਿਹੜਾ ਕੋਈ ਸੌਫਟਵੇਅਰ ਦਾ ਕੰਮ ਹੋਊਗਾ ਉਹਦੇ ਵਾਸਤੇ 300 ਰੁਪਏ ਲੈਣਗੇ ਤੁਹਾਡੇ ਤੋਂ। ਤੇ ਇਹਦੇ ਵਿੱਚ ਅਦਰ ਕੋਈ ਦਿੱਕਤ ਆਉਂਦੀਆਂ ਨੇ, ਉਹਦੇ ਬਾਰੇ ਦੱਸੋ। ਉਹ ਵੀ ਵੀਰੇ ਸਾਰਾ ਹੋ ਜਾਂਦਾ, ਮੰਨ ਲਓ ਕੋਈ ਵੀ ਦਿੱਕਤ ਹੈ, ਜਿਵੇਂ ਇੰਜੈਕਟਰ ਰੇਲ ਹੋ ਗਈ, ਰਿਡਿਊਸਰ ਹੋ ਗਿਆ, ECM ਹੋ ਗਿਆ, ਆਪਣੇ ਕੋਲ ਸਪੇਅਰ ਪਾਰਟ ਵੀ ਸਾਰੀਆਂ ਕੰਪਨੀਆਂ ਦਾ ਹੁੰਦਾ ਤਕਰੀਬਨ, ਉਹ ਮਿਲ ਜਾਂਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਠੀਕ ਹੈ ਵੀਰੇ, ਹੁਣ ਧੀਮਾਨ ਮੋਟਰ ਤੇ ਤੁਸੀਂ ਆਓ, ਤੁਹਾਡਾ ਫਾਇਦਾ ਹੋਊਗਾ ਹੀ ਕੋਈ ਨਾ ਕੋਈ, ਠੀਕ ਹੈ ਜੀ। ਹੁਣ ਇੱਕ ਦਿਮਾਗ 'ਚ ਮੇਰੇ ਇੱਕ ਹੋਰ ਮਨ ਵੀ ਗੱਲ ਖੜਕ ਰਹੀ ਹੈਗੀ ਵੀ ਹੁਣ ਦੇਖੋ ਲੋਕ ਪੁਰਾਣੀ ਕਿੱਟ ਲੈ ਜਾਂਦੇ ਨੇ ਬਾਹਰੋਂ, ਠੀਕ ਹੈ ਜੀ, ਮਿਲ ਜਾਂਦੀਆਂ, ਸਾਰਾ ਕੁਝ ਮਿਲ ਜਾਂਦਾ, ਕਿਉਂਕਿ ਅਗਲਾ ਕਹਿੰਦਾ ਨਵੀਂ ਦਾ ਅਸੀਂ 50,000 60,000 ਕਿਉਂ ਲਾਈਏ। ਤੇ ਪੁਰਾਣੀ ਕਿੱਟ ਜੇ ਕੋਈ ਲੈ ਕੇ ਆਉਂਦਾ, ਉਹਨੂੰ ਇੰਸਟਾਲ ਕਰੋਗੇ ਤੁਸੀਂ, ਉਹਦਾ ਕੀ ਪ੍ਰੋਸੀਜਰ ਹੋਊਗਾ ਤੇ ਉਹਦੇ ਵਿੱਚ ਬੈਨੀਫਿਟ ਹੈ ਕਿ ਨੁਕਸਾਨ ਹੈ? ਵੀਰੇ ਪੁਰਾਣੀ ਕਿੱਟ ਦੇਖੋ ਲੱਗ ਜਾਂਦੀ ਆ, ਲਾਉਣ ਵਾਲੀ ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਪੁਰਾਣੀ ਕਿੱਟ ਲਾਉਣ ਦਾ ਬੈਨੀਫਿਟ ਨਹੀਂ। ਜਦੋਂ ਪੁਰਾਣੀ ਕਿੱਟ ਅੱਜ ਆਪਾਂ ਲਾ ਕੇ ਚੱਲੀਏ ਵੀ 35-40,000 ਤੋਂ ਘੱਟ ਪੁਰਾਣੀ ਕਿੱਟ ਵੀ ਨਹੀਂ ਲੱਗਦੀ, ਸਿਕੁਐਂਸ਼ੀਅਲ ਲਾ ਕੇ ਚੱਲੀਏ, ਹੈ ਨਾ, ਫਰਕ ਪੈਂਦਾ 10-12,000 ਰੁਪਏ ਦਾ। ਸਿਲੰਡਰ ਦੀ ਵੈਲਿਡਿਟੀ ਨਵੇਂ ਦੀ 20 ਸਾਲ ਹੈ, ਉਹਦੀ 5-4 ਸਾਲ ਹੁੰਦੀ ਆ। ਤੁਸੀਂ ਦੇਖੋ ਵੀ ਸਸਤੀ ਪੈ ਰਹੀ ਹੈ, ਜੇ ਆਪਾਂ 20 ਸਾਲ ਦੀ ਵੈਲਿਡਿਟੀ ਦੇ ਹਿਸਾਬ ਨਾਲ ਚੱਲੀਏ ਵੀ 10,000 ਰੁਪਏ 'ਚ ਤੁਹਾਡੀ 15 ਸਾਲ ਦੀ ਵੈਲਿਡਿਟੀ ਉੱਡ ਗਈ, ਹੈ ਨਾ। ਇਸ ਕਰਕੇ ਵੀ ਨਵੀਂ ਕਿੱਟ ਦਾ ਹੀ ਬੈਨੀਫਿਟ ਆ, ਪੁਰਾਣੀ ਦੇ ਚੱਕਰ 'ਚ ਪੈਣਾ ਹੀ ਨਹੀਂ ਚਾਹੀਦਾ, ਹੈ ਨਾ। ਕੋਈ ਗੱਲ ਨੂੰ ਐ ਰਿਸਕ ਹੈ ਪੁਰਾਣੀ 'ਚ, ਹੁਣ ਆਪਾਂ ਨੂੰ ਨਹੀਂ ਪਤਾ ਵਾਇਰਿੰਗ ਦਾ ਕੀ ਹੈ ਕੀ ਨਾ, ਮਤਲਬ ਨਵੀਂ ਚੀਜ਼ ਨਵੀਂ ਹੈ, ਇੱਕ ਵਾਰੀ 10-12,000 ਵੱਧ ਲੱਗਦਾ, ਕੋਈ ਜ਼ਿਆਦਾ ਨਹੀਂ ਫਰਕ ਪੈਂਦਾ ਉਹਦੇ ਨਾਲ। ਹਾਂਜੀ ਓਕੇ ਵੀਰੇ, ਮਤਲਬ ਵੀ ਬੈਨੀਫਿਟ ਨਵੀਂ ਦੇ ਵਿੱਚ ਹੀ ਹੈ। ਤੇ ਇਹਦੇ ਵਿੱਚ ਜਿਵੇਂ ਪੁਰਾਣੀ ਲਾਉਂਦੀ ਉਹਦੇ ਕਾਗਜ਼ਾਂ ਚੜ੍ਹਨ ਦਾ ਵੀ ਕੋਈ ਦਿੱਕਤ ਹੁੰਦੀ ਹੈ? ਪੁਰਾਣੀ ਵੀਰੇ ਅਪਰੂਵਲ ਨਹੀਂ ਹੁੰਦੀ, ਪੁਰਾਣੀ ਕਿੱਟ ਇਹੀ ਆ, RC ਤੇ ਨਹੀਂ ਅਪਰੂਵਲ ਹੁੰਦੀ ਪੁਰਾਣੀ ਕਿੱਟ। ਮੇਨ ਚੀਜ਼ ਹੈਗੀ ਮਤਲਬ ਵੀ ਅਪਰੂਵਲ ਨਹੀਂ ਹੁੰਦੀ, ਲਵਾ ਲੈਂਦਾ ਬੰਦਾ ਤੇ ਬਾਅਦ 'ਚ ਪਛਤਾਵਾ ਵੀ ਹੁੰਦਾ। ਕਈ ਵਾਰ ਹੁੰਦਾ ਜਿਵੇਂ ਬੰਦੇ ਕਹਿੰਦੇ ਨੇ ਵੀਰੇ ਸਿਲੰਡਰ ਫਟ ਗਿਆ, ਇਹ ਹੋ ਗਿਆ, ਉਹ ਹੋ ਗਿਆ, ਕਿਉਂਕਿ ਕੁਛ ਨਹੀਂ ਪਤਾ ਹੁੰਦਾ ਉਹ ਕਿੰਨਾ ਟਾਈਮ ਚੱਲਿਆ ਹੋਇਆ, ਉਹ ਕਿੰਨੇ ਵਾਰ ਸੈਕਿੰਡ ਹੈਂਡ ਹੋਇਆ, ਕਿੰਨੀਆਂ ਗੱਡੀਆਂ 'ਚ ਲੱਗ ਕੇ ਉਤਰਿਆ ਹੋਇਆ, ਹੈ ਨਾ ਜੀ। ਇਹ ਕਰਕੇ ਵੀ ਨਵੀਂ ਕਿੱਟ ਦਾ ਹੀ ਜ਼ਿਆਦਾ ਬੈਨੀਫਿਟ ਹੈ। ਦੇਖੋ ਸਿਲੰਡਰ ਤਾਂ ਨਹੀਂ ਫਟਦਾ, ਪੁਰਾਣਾ ਵੀ ਆਪਾਂ ਕਹੀਏ, ਪਰ ਨਵੇਂ ਦਾ ਹੀ ਬੈਨੀਫਿਟ ਹੈ, ਕਿਉਂਕਿ ਵੈਲਿਡਿਟੀ ਮੇਨ ਗੱਲ ਹੈ, ਵੈਲਿਡਿਟੀ। ਸਿਲੰਡਰ ਦੀ ਵੈਲਿਡਿਟੀ 20 ਸਾਲ, ਪੁਰਾਣੇ ਦੀ 5 ਸਾਲ, ਫਰਕ 10,000 ਰੁਪਏ ਦਾ। ਇਸ ਕਰਕੇ ਹੈ ਵੀ ਨਵੇਂ ਦਾ ਹੀ ਜਾਣੀ, ਕਿਉਂਕਿ ਗੱਡੀਆਂ ਨਵੀਆਂ ਨੇ, 5-4 ਲੱਖ ਤੋਂ ਘੱਟ ਤਾਂ ਕੋਈ ਗੱਡੀ ਨਹੀਂ ਹੈਗੀ। ਜੇ ਆਪਾਂ 10,000-15 ਜ਼ਿਆਦਾ ਲੱਗ ਜੂ, ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਤੇ ਹੁਣ ਇੱਕ ਆਪਣਾ ਗੱਲਾਂ ਕਰਦੇ ਹਾਂ ਵੀਰੇ, ਉਹ ਤਾਂ ਨਵੀਂ ਵਾਲੀ ਆਪਾਂ ਗੱਲਾਂ ਕਰ ਲਈਆਂ। ਜਿਵੇਂ ਹੁਣ ਇਹ ਸਿਲੰਡਰ ਕਿੰਨੇ ਕੁ ਸੇਫ ਨੇ ਆਪਣੇ ਲਈ? ਸਿਲੰਡਰ ਵੀਰੇ ਪੁਰਾਣਾ 'ਚ ਨਵਾਂ ਸੇਫ ਹੀ ਸੇਫ ਹੈ, ਵੈਲਿਡਿਟੀ ਨਹੀਂ ਐਕਸਪਾਇਰ ਹੋਣੀ ਚਾਹੀਦੀ। ਮੰਨ ਲਓ 20 ਸਾਲ ਦੀ ਵੈਲਿਡਿਟੀ ਹੈ, ਸਿਲੰਡਰ ਲਾ ਕੇ ਚਲੋ ਵੀ 80 ਕਿਲੋ ਦਾ ਸਿਲੰਡਰ ਆ ਲੋਹੇ ਦਾ, ਇਹਦਾ ਕੋਈ ਰਿਸਕ ਨਹੀਂ ਹੈਗਾ, ਕੋਈ ਫਟਣ ਦਾ ਖਤਰਾ ਨਹੀਂ, ਕੁਛ ਨਹੀਂ ਹੈਗਾ। ਉਹ ਤਾਂ ਚਲੋ ਕਿਉਂਕਿ ਪ੍ਰੈਸ਼ਰ 200 ਪ੍ਰੈਸ਼ਰ ਹੁੰਦਾ, ਇੱਕ ਚਾਦਰ ਕਿਹਦੀ ਬੜੀ ਮੋਟੀ ਹੁੰਦੀ ਹੈਗੀ, ਔਰ ਇਹਦੀ weight ਹੀ ਇੰਨਾ ਕੁ ਹੁੰਦਾ ਕਿ ਇਹਦੇ ਵਿੱਚ ਮੇਰੇ ਹਿਸਾਬ ਨਾਲ ਕੁਝ ਨਹੀਂ ਹੁੰਦਾ। ਨਹੀਂ, ਇਹ 'ਚ ਫਟਣ ਵਾਲਾ ਵੀਰੇ ਕੋਈ ਰਿਸਕ ਨਹੀਂ ਇਹ ਜਿਹਾ, ਹੈ ਨਾ। ਜਿਹੜਾ ਇੱਕ ਲੋਕ ਕਹਿੰਦੇ ਨੇ ਮਾਨਸਾ ਕੋਈ ਫਟਿਆ ਸੀਗਾ, ਅਸੀਂ ਵੀ ਜਾ ਕੇ ਆਏ ਸੀ, ਉਹ LPG ਸਿਲੰਡਰ ਸੀ। ਮਤਲਬ ਜੇ ਜਗਾੜਬਾਜੀ ਕਰਾਂਗੇ CNG ਨਾਲ, ਉਹ ਤਾਂ ਹੋਣਾ ਹੀ ਆ। ਦੇਖੋ ਮਤਲਬ ਜਦੋਂ ਨਵਾਂ ਸਿਲੰਡਰ ਆ ਜਾਂ ਸਹੀ ਸਿਲੰਡਰ, ਉਹਦੇ ਨਾਲ ਕੋਈ ਰਿਸਕ ਨਹੀਂ ਹੈਗਾ ਕਿਸੇ ਤਰ੍ਹਾਂ ਦਾ ਵੀ। ਠੀਕ ਹੈ ਜੀ। ਹੁਣ ਜਿਹੜੇ ਕਹਿੰਦੇ ਨੇ ਵੀ ਹਾਂ ਐਵੇਂ ਹੋ ਜਾਂਦਾ, ਇੱਕ ਵਾਰ ਆ ਕੇ ਸਿਲੰਡਰ ਚੱਕ ਕੇ ਦੇਖੋ, ਫਿਰ ਪਤਾ ਲੱਗ ਜੂਗਾ ਕਿ ਸਿਲੰਡਰ ਲਾ ਲਓ ਬਹੁਤ ਭਾਰੀ ਆ, 2 ਬੰਦਿਆਂ ਤੋਂ ਚੱਕਿਆ ਨਹੀਂ ਜਾਂਦਾ, 2 ਤੋਂ ਵੀ। ਇਹ ਉਹੀ ਗੱਲ ਕਰਦੇ ਆ, ਜਿਹੜਾ ਬੰਦਾ ਕਹਿੰਦਾ ਨਾ ਮੈਂ ਨਾ ਮਾਨੂ ਵਾਲਾ ਗੱਲ ਹੁੰਦੀ ਹੈ ਵੀ ਯਾਰ ਫਟ ਜਾਂਦਾ, ਉਹ ਵੀ ਸੇਫ ਨਹੀਂ ਹੈਗਾ। ਆ ਕੇ ਸਿਲੰਡਰ ਚੱਕ ਕੇ ਦੇਖ ਲਓ 15-16 ਕਿਲੋ। ਕੰਪਨੀ ਵੀ ਇਹੀ ਸਿਲੰਡਰ ਦਿੰਦੀ ਆ, ਕੰਪਨੀ ਲਵੇ ਕਿਹੜਾ ਕੋਈ ਸਪੈਸ਼ਲ, ਇਹੀ ਸਿਲੰਡਰ ਹੁੰਦਾ ਕੰਪਨੀ ਦੇ। ਉਹ ਜਿਹੜਾ ਸਿਲੰਡਰ ਪਿਆ ਦੇਖੋ, ਕੰਪਨੀ ਫਿੱਟਡ ਸਿਲੰਡਰ ਹੈ, ਤੇ ਆਹ ਲਾ ਲਓ ਸੇਮ ਹੈ ਨਾ ਸਿਲੰਡਰ, ਉਹ ਕੰਪਨੀ ਦੀ ਕਾਰ 'ਚ ਉਤਰਿਆ ਹੋਇਆ, ਇਹ ਨਵੇਂ ਸਿਲੰਡਰ ਨੇ। ਮਤਲਬ ਕੋਈ ਸੇਮ ਹੁੰਦਾ, ਕੰਪਨੀ ਵਾਲਾ ਹੀ ਸਮਾਨ ਹੁੰਦਾ ਸਾਰਾ। ਹਾਂਜੀ। ਤੇ ਹੁਣ ਆਪਾਂ ਇਹਦੀ ਗੱਲ ਕਰਦੇ ਹਾਂ ਜੀ, ਆਪਣੇ ਲੈਪਟਾਪ ਵਾਲੇ ਕੰਮ ਦੀ। ਜਿਹੜੀ ਇਹ ਕਾਰ 'ਚ ਕੀ ਫਾਲਟ ਆਇਆ, ਕੀ ਦਿੱਕਤ ਆਈ ਹੈ? ਇਹਦੀ ਵੀਰੇ ਗੈਸ ਘੱਟ ਸੀ, ਮੰਨ ਲਓ ਇਹਦੀ ਆਟੋ ਕੈਲੀਬ੍ਰੇਸ਼ਨ ਹੋ ਜੂਗੀ ਇਹਦੇ ਨਾਲ। ਹਾਂ ਕੋਈ ਦਿੱਕਤ ਨਹੀਂ। ਹਾਂਜੀ, ਇਹਦੀ ਕੈਲੀਬ੍ਰੇਸ਼ਨ ਹੋ ਜੂਗੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਕੈਲੀਬ੍ਰੇਸ਼ਨ ਦਾ ਕੀ ਮਤਲਬ ਸਾਨੂੰ, ਕਿਉਂਕਿ ਸਾਡੇ ਮਿੱਤਰਾਂ ਦੋਸਤਾਂ ਨੂੰ ਪਤਾ ਨਹੀਂ ਵੀਰੇ ਵੀ ਆਟੋ ਸੈਟਿੰਗ ਕਹਿ ਲਓ, ਆਟੋ ਕੈਲੀਬ੍ਰੇਸ਼ਨ ਵੀ ਕਿੰਨੀ ਗੈਸ ਚਾਹੀਦੀ ਹੈ ਇੰਜਨ ਨੂੰ, ਉਹ ਆਪਦੇ ਹਿਸਾਬ ਨਾਲ ਸੈਟਿੰਗ ਕਰ ਲੂ। ਠੀਕ ਹੈ ਜੀ।
ਮੰਨ ਲਓ ਲੈਪਟਾਪ ਨੇ ਹੁਣ ਆਪਾਂ ਕੁਝ ਨਹੀਂ ਕਰ ਰਹੇ, ਉਹਨੇ ਆਪਣੇ ਹਿਸਾਬ ਨਾਲ ਗੈਸ ਸੈਟਿੰਗ ਕਰ ਦੇਣੀ ਆ ਪੈਟਰੋਲ ਦੇ ਹਿਸਾਬ ਨਾਲ। ਹਾਂਜੀ ਹਾਂਜੀ। ਤੇ ਮਤਲਬ ਵੀ ਸਟਾਰਟਿੰਗ ਵੇਲੇ ਆਪਦੇ ਆਪ ਗੈਸ ਲਿਆ ਕਰੂ, ਆਪਦੇ ਆਪ ਪੈਟਰੋਲ ਲੈਪਟਾਪ ਨਾਲ ਹੀ ਹੁੰਦੀ ਆ। ਉਹ ਮੰਨ ਲਓ ਆਪਾਂ ਨੂੰ ਕਰਨੀਆਂ ਪੈਂਦੀਆਂ ਨੇ। ਜਿਹੜੀ CNG ਖਾਣ ਵਾਲੀ ਗੱਲ ਆ ਵੀ ਕਿੰਨੀ ਇਹਨੇ CNG ਨੂੰ ਖਾਣੀ ਚਾਹੀਦੀ ਆ, ਉਹ ਇਹਨੇ ਆਟੋ ਕੈਲੀਬ੍ਰੇਸ਼ਨ ਕਰ ਦੇਣੀ ਆ। ਤੇ ਵਧੀਆ ਵੀਰੇ, ਬੜਾ ਵਧੀਆ ਦੱਸਿਆ ਤੁਹਾਨੂੰ ਕਿ ਨਾਲ ਨਾਲ ਤੁਸੀਂ CNG ਦੀ ਰਿਪੇਅਰਿੰਗ ਵੀ ਕਰਦੇ ਹੋ ਕਿੱਟਾਂ ਦੀ, ਠੀਕ ਹੈ ਜੀ। ਕੋਈ ਦਿੱਕਤ ਆਉਂਦੀ ਹੈਗੀ? ਕੋਈ ਦਿੱਕਤ ਵਾਲੀ ਗੱਲ ਨਹੀਂ, ਕਿਤੋਂ ਵੀ ਬੰਦਾ ਆ ਕੇ ਕਰਵਾ ਸਕਦਾ। ਕੋਈ ਆਪਾਂ ਜ਼ਿਆਦਾ ਪੈਸੇ ਨਹੀਂ ਲੈਂਦੇ, ਜਿਹੜੇ ਬਾਹਰੋਂ ਆਉਂਦੇ ਨੇ ਉਹਨਾਂ ਤੋਂ ਬਿਲਕੁਲ ਵੀ ਨਹੀਂ ਲੈਂਦੇ ਆਪਾਂ, ਕਿਉਂਕਿ ਮੈਨੂੰ ਪਤਾ ਹੈ ਵੀ ਕੋਈ 1000 ਲੈ ਰਿਹਾ, ਕੋਈ 2000 ਲੈ ਰਿਹਾ ਹੈ ਨਾ ਲੈਪਟਾਪਾਂ ਨਾਲ। ਇਸ ਕਰਕੇ ਜਦੋਂ ਮਰਜ਼ੀ ਆਓ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਵੀਰੇ। ਕਿਉਂਕਿ ਆਪਣੇ ਨੇੜੇ ਤੇੜੇ ਕੋਈ ਮੈਨੂੰ ਲੱਗਦਾ, ਮੈਨੂੰ ਤਾਂ ਲੱਗਦਾ ਕੋਈ ਨੇੜੇ ਤੇੜੇ ਆਪਣੇ ਹੈਗਾ ਤੁਹਾਡੇ ਤੋਂ ਇਲਾਵਾ? ਹਾਂ, ਇੱਥੇ ਆਪਾਂ ਹੀ ਕਰਦੇ ਹਾਂ ਸੁਨਾਮ ਚ, ਮੰਨ ਲਓ ਵੀਰੇ। ਹਾਂਜੀ ਹਾਂਜੀ। ਤੇ ਵੀਰਾਂ ਲਵੇ ਆਓ ਤੇ ਇਹਨਾਂ ਦਾ ਜਿਹੜਾ ਵੀ ਵਰਕ ਆ ਤੁਸੀਂ ਦੇਖੋ, ਤੇ ਤੁਸੀਂ ਆਪਦੇ ਗੱਡੀ ਦੇ ਉੱਪਰ ਕਰਵਾਓ ਕੰਮ, ਠੀਕ ਹੈ ਜੀ। ਬੜੇ ਵਧੀਆ ਸੁਭਾਅ ਮਿੱਤਰ ਦਾ ਜੀ, ਤੇ ਤੁਹਾਨੂੰ ਕੋਆਪਰੇਟ ਕਰਨਗੇ, ਵਧੀਆ ਚਾਹ ਪਾਣੀ ਪਿਆਉਣਗੇ। ਆਓ ਸਹੀ ਇੱਕ ਵਾਰ ਤੁਸੀਂ। ਤੇ ਬਸ ਇਹੀ ਕਹਿਣਾ ਚਾਹੁੰਦੇ ਹਾਂ ਕਿ ਚੈਨਲ ਨੂੰ ਹੁਣ ਕਰ ਲਿਓ ਸਬਸਕ੍ਰਾਈਬ। ਤੇ ਜਿਹੜੇ ਮੇਰੇ ਵੀਰਾਂ ਨੇ ਕਿੱਟਾਂ ਲਵਾਉਣੀਆਂ ਨੇ, ਕੋਈ ਰਿਪੇਅਰ ਕਰਵਾਉਣੀ ਹੈ, ਠੀਕ ਹੈ ਜੀ, ਤੁਸੀਂ ਆਓ। ਤੇ ਇਹਨਾਂ ਦਾ ਕੰਟੈਕਟ ਨੰਬਰ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿਆਂਗੇ, ਤੇ ਇੱਕ ਐਡਰੈਸ ਆਪਾਂ ਵੀਰ ਤੋਂ ਪੁੱਛ ਦਿਆਂਗੇ, ਤੇ ਨੰਬਰ ਪੁੱਛ ਦਿਆਂਗੇ। ਦੱਸੋ ਜੀ। ਇਹ ਆਪਣਾ ਵੀਰੇ ਐਡਰੈਸ ਹੈ ਕਾਲਜ ਰੋਡ, ਪਾਰਕ ਦੇ ਸਾਹਮਣੇ, ਸੁਨਾਮ। ਵਰਕਸ਼ਾਪ ਦਾ ਨਾਮ ਹੈ ਧਮਾਨ ਮੋਟਰ ਗੈਰੇਜ। ਹਾਂਜੀ। ਤੇ ਫੋਨ ਨੰਬਰ ਆਪਣੇ ਦੱਸ ਦਿਓ ਇੱਕ ਵਾਰੀ। 98724 99902 ਜੀ। ਹਾਂਜੀ ਹਾਂਜੀ। ਕੋਈ ਹੋਰ ਆਲਟਰਨੇਟ ਨੰਬਰ? ਹਾਂ, ਲੈਂਡਲਾਈਨ ਨੰਬਰ ਹੈਗਾ ਜੀ 01676221129 ਜੀ। ਉਹ ਆਪਣਾ ਵਰਕਸ਼ਾਪ ਦਾ ਨੰਬਰ ਹੈ। ਹਾਂਜੀ। ਤੇ ਉਹ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਆਪਾਂ ਤੁਹਾਨੂੰ ਕਾਲ ਕਰ ਸਕਦੇ? ਵੀਰੇ 9 ਵਜੇ ਤੋਂ ਲੈ ਕੇ ਤੁਸੀਂ 7 ਵਜੇ ਤੱਕ ਕਾਲ ਕਰ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਓਕੇ ਵੀਰੇ, ਠੀਕ ਹੈ ਵੀਰੇ। ਨਾਲ ਨਾਲ ਜੁੜੇ ਰਹੋ। ਤੇ ਵੀਰ ਦਾ ਵੀ ਚੈਨਲ ਆ, ਤੁਹਾਨੂੰ ਦੱਸ ਦੇਣਗੇ। ਆਪਣਾ ਚੈਨਲ ਦੱਸ ਦਿਓ। ਧਮਾਨ ਮੋਟਰ ਗੈਰੇਜ ਦੇ ਨਾਮ ਤੇ ਆ ਵੀਰੇ ਚੈਨਲ। ਹਾਂਜੀ, ਧਮਾਨ ਮੋਟਰ ਗੈਰੇਜ ਦੇ ਨਾਮ ਤੇ ਚੈਨਲ ਆ, ਤੁਸੀਂ ਸਬਸਕ੍ਰਾਈਬ ਕਰ ਲਿਓ। ਤੇ ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰੇ।